भगवंत सिंह मान है, तू एक पास कहना कि असी आम आदमी हाँ, असी रेहड़ी वाले हाँ, असी पेंचर वाले हाँ, असी लोगों के घर के चुल्हे की अग बालनी है, वो फिटे मूँह तेरा आ जरा तू इतने घर उजाड़े ने यदा बहुत व्डा याद रखी यदा बहुत वही सू लगनी है वो की कहते होंगे पंजाबी जी बदसीस लगनी है बदसीस एक तो कहते होंगे ना कि चोरी उत्तों सीना चोरी पुलिस ने जिस ढंग के नाल आण के जुलम ढाया ब्रुटैलिटी पुलिस की ब्रुटैलिटी इतने उजागर हुई है उस ब्रुटैलिटी के नाल नाल उन्होंने लोगों को गाला कड़िया धियां भैणा दी गंदियां गाला ये नहीं सोचा कि निके निके बच्चे ने स्कूल जाएंगे पढ़ाई खराब हो गई औरतों ने सारा डिस्ट्रॉय करता तीसरा नलैकी भगवंत मान की सरकार की 9 तरीक तो लैके अज तक सरकार नाम की कोई चीज जो भी करना पवे इतने बहना पवे इतने धरना लाना पवे इन्हों जब तक बा इज्जत घर नहीं बना के देगी सरकार उदों तक यह संघर्ष जो जारी रहेगा। सत श्री अकाल जी, D5 चैनल पंजाबी देख रहे हो, तुसी मैं हाँ कुलवीर राही। इस समय असी जलंधर दे विच लतीफपुरा विच मौजूद हाँ, जिथे पिछले दिनी जो है मकान जिहड़े ढाए गए ने, कई परिवार जिहड़े ने उन्हां नूं फिर तो उजाड़ दिता गया। तस्वीरां तुहानूं दिखा दी, इधर तुसी देख सकते हो मलबा जिहड़ा है मकानां दा उसी तरह अजे पिया होया ते प्रदर्शन किए जा रहे ने। लोग जिहड़े ने जिहड़े उजाड़े गए ने वह मौजूद ने, तो होर वख वख जथेबंदियां भी इत्थे पहुँच रही ने। तो अज जिहड़े ने सुखपाल खहरा कांग्रेस के सीनियर आगू जिहड़े ने सुखपाल खहरा वह भी इतने पहुंचे ने, पत्रकारों नाल गलबात कर रहे हैं। की कहना उन्हों का वह भी तुम्हें सुनाते हैं। पहलेस नूं जो डिस्प्लेस करते किसी शहर च दिल्ली बॉम्बे कैलकटा चंडीगढ़ तुम उन्होंने मकान बना के दिने हो, उन्होंने दुकाना बना के दिने हो, इस करके एडा घटिया हरकत जी सरकार की ये तीन पक्ष सामने मेरे नज़र आए हैं। सब तो पहला एक तो कहते होंगे ना कि चोरी उत्तों सीना चोरी पुलिस ने जिस ढंग के नाल आण के जुलम ढाया ब्रुटैलिटी पुलिस की ब्रुटैलिटी इतने उजागर हुई है उस ब्रुटैलिटी के नाल नाल उन्होंने लोगों को गाला कड़िया धियां भैणा दी गंदियां गाला ये पुलिस का पक्ष साडा चेहरा नज़र होया नंगा होया वा। दूजा अफसर शाही जिहड़े DC इंप्रूवमेंट ट्रस्ट वगैरह सारे इन्हां दी नलेकी इनसेंसिटिव एटीट्यूड कि इन्हां ने ये नहीं सोचा कि निके निके बच्चे ने उत्थे स्कूल जाएंगे पढ़ाई खराब हो गई औरतों ने सारा डिस्ट्रॉय करता। तीसरा नलेकी भगवंत मान की सरकार की 9 तरीक तो लैके अज तक सरकार नाम की कोई चीज इतने आई एम डीपली हर्ट। मैं कांग्रेस वालों स्पैशल चल के आया हूँ और मैं यकीन दवाया लोगों को साड़ी भैन खड़ी है काउंसलर मिसिज अरोड़ा मिसिज मनोज अरोड़ा असी इन्हां दे नाल हाँ, जो भी करना पवे इत्थे बहना पवे इत्थे धरना लाना पवे इन्हां नूं जद तक बा इज्जत घर नहीं बना के देगी सरकार उदों तक यह संघर्ष जिहड़ा जारी रहेगा। और वैसे भी गईआं चेंज ऑफ लैंड यूज 10 साल बाद लिया गया, इधरों वड्डा स्कैंडल की हो सकता जी। ये बरला मरला वो 100 करोड़ रुपया एक व्यक्ति और उदे विच जिहड़ा फ्रॉड होया वा उन्हूं हुण इन्हां ने क्लीन चिट दित्ती आ पंचायत डिपार्टमेंट आखे जी वो तबादला ठीक सीगा, जबकि तिहेड़ू पिंड दे नाल एक गुरु नानक नगरी पंचायत निकली आ 1998 च वो नहीं मान रही, वो कहिंदी असीं तबादला नहीं करना। 13 किले यूनिवर्सिटी के अंदर 100 करोड़ कह रहा मैं 100 करोड़ प्रॉपर्टी वो इन्हों के कब्जे च है, तो तिहेड़ू पिंड नूं बोगस 2.25 करोड़ रुपए की वहीं के कंडे बिल्कुल फजूल लैंड जिहड़ी व्यर्थ जमीन पई पानी की मार हेठां उन्हां नूं पंचायत नूं वो दे के ते पल्ला झड़ गए ने। भगवंत सिंह मान तू एक पासे कहना कि असी आम आदमी हाँ, असी रेहड़ी वाले हाँ, असी पेंचर वाले हाँ, असी लोगों के घर के चुल्हे की अग बालनी है, वो फिटे मूँह तेरा
ਫਿੱਟੇ ਮੂੰਹ ਤੇਰਾ। ਆ ਜਿਹੜਾ ਤੂੰ ਇੱਥੇ ਘਰ ਉਜਾੜੇ ਨੇ ਇਹਦਾ ਬਹੁਤ ਵੱਡਾ, ਯਾਦ ਰੱਖੀ, ਇਹਦਾ ਬਹੁਤ ਵੱਡੀ ਤੁਹਾਨੂੰ ਲੱਗਣੀ ਆ, ਉਹ ਕੀ ਕਹਿੰਦੇ ਹੁੰਦੇ ਪੰਜਾਬੀ ਜੀ, ਬਦਸੀਸ ਲੱਗਣੀ ਆ, ਬਦਸੀਸ ਇਹਨਾਂ ਨੂੰ। ਹਾਲੇ ਵੀ ਜੇ ਤੇਰੇ 'ਚ ਕੋਈ ਮਾੜਾ ਮੋਟਾ ਇਨਸਾਨੀਅਤ ਆ ਤੇ ਇਹਨਾਂ ਗਰੀਬਾਂ ਨੂੰ ਇੱਥੇ ਮਕਾਨ ਇਸੇ ਜਗ੍ਹਾ ਤੇ ਇਹਨਾਂ ਨੂੰ ਛੋਟੇ ਮਕਾਨ ਬਣਾ ਕੇ ਇਸ ਕਾਲੋਨੀ ਨੂੰ ਰੈਗੂਲਰਾਈਜ਼ ਕਰੋ। ਗਿਵ ਐਨ ਐਫੀਡੇਵਿਟ ਟੂ ਦਾ ਸੁਪਰੀਮ ਕੋਰਟ ਦੈਟ ਪੰਜਾਬ ਗਵਰਨਮੈਂਟ ਹੈਜ਼ ਕਮਿਟਡ ਅ ਮਿਸਟੇਕ ਐਂਡ ਵੀ ਵਿਲ ਰੈਕਟੀਫਾਈ ਆਰ ਮਿਸਟੇਕ by rehabilitating these poor homeless people now. ਸ਼ਰਦਾ ਵੀ ਲੱਗਦਾ ਕਿ ਅੱਜ ਪੰਜਾਬ ਦੀ ਹਾਲਾਤ, ਮੈਨੂੰ ਉਹੀ ਮੈਂ ਕਿਹਾ ਸ਼ੁਰੂ 'ਚ ਕਿਹਾ ਕਿ ਮੈਨੂੰ ਐਂ ਲੱਗਦਾ ਜਿੱਦਾਂ ਮੈਂ ਕੋਈ ਬੰਬ ਡਿੱਗਿਆ ਅਫਗਾਨਿਸਤਾਨ ਵਿੱਚ ਜਾਂ ਕੋਈ ਭੂਚਾਲ ਆਇਆ ਲਾਟੂਰ, ਇੱਕ ਵਾਰੀ ਯਾਦ ਸੀਗਾ ਮੈਨੂੰ ਮਹਾਰਾਸ਼ਟਰਾ 'ਚ ਲਾਟੂਰ 'ਚ ਏਦਾਂ ਹਾਲ ਸੀਗੀ, ਬਿਲਡਿੰਗਾਂ ਡਿੱਗੀਆਂ ਪਈਆਂ। ਹਾਂ ਸਾਡਾ ਪੰਜਾਬ ਕੰਗਲਾ ਪੰਜਾਬ, ਰੰਗਲਾ ਨੀਗਾ ਇਹ ਸਾਰਾ ਕੁਛ। ਮੇਰੀ ਥੋੜ੍ਹੀ ਬੋਲਣ ਦੀ ਸਮੱਸਿਆ, ਯੂ ਗੋਟ ਮਾਈ ਮੈਸੇਜ ਐਂਡ 100% ਸਾਡੀ ਪਾਰਟੀ, ਸਾਡਾ ਪਾਰਟੀ ਵੀ ਛੱਡ ਦੀ ਇੱਕ ਮਿੰਟ, ਇਨਸਾਨੀ ਪੱਖ ਤੋਂ ਅਸੀਂ ਇਹਨਾਂ ਦੇ ਨਾਲ ਕਰਾਂ। ਮੇਰਾ ਤਾਂ ਸਭ ਤੋਂ ਜ਼ਰੂਰੀ ਇਹਨਾਂ ਨੂੰ ਇੱਕ ਤਾਂ ਘਰ ਜਿਹੜਾ ਚਾਹੀਦਾ, ਛੱਤ ਚਾਹੀਦੀ ਹੈ, ਦੂਜੀ ਚੀਜ਼ ਇਹਨਾਂ ਨੂੰ ਜ਼ਮੀਨ ਲੜਾਈ ਦੀ ਲੋੜ ਆ, ਤੁਸੀਂ ਪਾਰਟੀ ਲੈਵਲ 'ਤੇ ਇਹਨਾਂ ਲਈ ਕਰ ਰਹੇ ਹੋ ਇਹ ਚੀਜ਼ਾਂ। ਮੇਰੀ ਇਹਨਾਂ ਨਾਲ ਡਿਸਕਸ਼ਨ ਹੋਈ ਹੈ, ਜਿੱਥੇ ਵੀ ਕਹਿਣਗੇ ਮੈਂ ਆਪਣਾ ਇਹਨਾਂ ਨੂੰ ਕੰਟੈਕਟ ਛੱਡ ਕੇ ਚੱਲਿਆ। ਮਿਸਟਰ ਬਾਜਵਾ ਨੇ ਜਿਹੜੇ ਇਹਨੂੰ ਸਪੇਅਰ ਹੈਡ ਕਰ ਰਹੇ ਨੇ, ਮੇਰੇ ਪੁਰਾਣੇ ਜਾਣਕਾਰ ਨੇ, ਇਹ ਤਾਂ ਚਲੋ ਜੇ ਵਿਧਾਨ ਸਭਾ ਹੁੰਦੀ ਤਾਂ ਅਸੀਂ ਵਿਧਾਨ ਸਭਾ ਚੋਕ ਕਰਨੀ ਸੀ, ਬੁਲਾ ਹੀ ਨਹੀਂ ਰਹੇ ਇਹ ਫਰਜ਼ੀ ਜਿਹੜੇ ਬੋਕਰ ਵਾਲੇ ਨੇ। ਔਰ ਇਸ ਤੋਂ ਇਲਾਵਾ ਜਿੰਨੀ ਵੀ ਇਹਨਾਂ ਨੂੰ ਲੀਗਲ ਹੈਲਪ ਚਾਹੇਗੀ, ਅਸੀਂ ਪਾਰਟੀ ਪੱਖ ਤੋਂ ਇਲਾਵਾ ਵੀ ਮੈਂ ਨਾਲ ਚੁੱਕੂੰਗਾ। ਮੈਂ ਇਹਨਾਂ ਦੇ ਨੰਬਰ, ਕੰਟੈਕਟ, ਸਾਰਾ ਕੁਝ ਮੇਰੇ ਦੋਸਤ ਇੱਥੇ ਲਾਗੇ ਲਾਗੇ ਰਹਿੰਦੇ ਨੇ, ਮਿਸਿਸ ਮਨੋਜ ਅਰੋੜਾ ਕਾਊਂਸਲਰ, ਇਹਨਾਂ ਨੂੰ ਮੈਂ ਛੱਡ ਚੱਲਿਆ ਨਾਲ ਇੱਥੇ। ਵਟ ਐਵਰ ਹੈਲਪ ਦੇ ਵਿਲ ਰਿਕੁਆਇਰ, ਵੀ ਆਰ ਐਟ ਦੇਅਰ ਬੈਕ ਐਂਡ ਕਾਲ ਡਿਸਪੋਜ਼ਲ। ਛੋਟੇ ਵੀਰ ਭਾਵਾਂ ਕੋਰਟ ਨੇ ਕਹਿਤਾ ਹੋਵੇ, ਜੱਜਾਂ ਨੂੰ ਬੈਠੇ ਸੁਪਰੀਮ ਕੋਰਟ, ਕੀ ਪਤਾ ਕਿ ਆਹ ਕਹਿਰ ਵਾਪਰਨ ਲੱਗਿਆ ਵਾ। ਨਿੱਕੇ ਨਿੱਕੇ ਬੱਚੇ ਟੈਂਟਾਂ 'ਚ ਸੌ ਰਹੇ ਨੇ ਖਾਲਸਾ ਏਡ ਦੀ, ਮੈਂ ਉਹਦਾ ਸ਼ੁਕਰੀਆ ਅਦਾ ਕਰਦਾ ਖਾਲਸਾ ਏਡ ਦਾ। ਕਿੱਥੇ ਵਿਦੇਸ਼ਾਂ 'ਚ ਬੈਠੇ ਜਥੇਬੰਦੀ ਨੇ, ਸਾਡੀ ਸਰਕਾਰ ਨੇ ਉਜਾੜੇ, ਉਹਨਾਂ ਨੇ ਉਹਨਾਂ ਨੂੰ ਟੈਂਟ ਪ੍ਰੋਵਾਈਡ ਕੀਤੇ। ਨਿੱਕੇ ਨਿੱਕੇ ਬੱਚਿਆਂ ਦਾ ਨਹੀਂ ਸੋਚਿਆ ਕਿ ਇਹ ਠੰਡ ਨਾ ਮਰ ਜਾਣਗੇ, ਇਹ ਸਕੂਲ ਨਹੀਂ ਜਾ ਸਕਣਗੇ, ਇਹਨਾਂ ਦੇ ਕਿਸੇ ਨੇ ਕੋਈ ਸੋਚਿਆ ਨਹੀਂ। ਸੁਪਰੀਮ ਕੋਰਟ ਨੇਵਰ ਸੇਜ਼, ਅਗਰ ਆਰਡਰ ਆ ਵੀ ਗਿਆ ਸੀਗਾ ਤਾਂ ਚੀਫ ਮਿਨਿਸਟਰ ਨੂੰ ਮੁਦਾਖਲਤ, ਤਾਂ ਹੀ ਮੈਂ ਕਿਹਾ ਸਰਕਾਰ ਤਾਂ ਸੁੱਤੀ ਪਈ ਆ 5-7 ਦਿਨ ਦਾ, ਮੇਰੇ ਖਿਆਲ ਕੋਈ ਬਿਆਨ ਹੀ ਨੀਗਾ, ਨਾ ਕਿਸੇ ਮਿਨਿਸਟਰ ਦਾ, ਨਾ ਕਿਸੇ ਮੁੱਖ ਮੰਤਰੀ ਦਾ। ਆ ਵਿੱਚੇ ਕੇਜਰੀਵਾਲ ਜਿਹੜਾ ਐਡਾ ਫਰਜ਼ੀ ਬੰਦਾ, ਜਾ ਕੇ ਆਟੋ ਰਿਕਸ਼ਾ ਵਾਲਿਆਂ ਦੇ ਘਰਾਂ 'ਚ ਰੋਟੀ ਦਾ ਡਰਾਮਾ ਕਰਦਾ, ਉਹਨੂੰ ਕਿਹਾ ਆਵੇ ਇੱਥੇ ਇਹਨਾਂ ਦਾ ਹਾਲ ਪੁੱਛੇ ਆਣ ਕੇ। ਇਸ ਕਰਕੇ ਇਨਹਿਊਮਨ ਬਰੂਟਲ ਟ੍ਰੀਟਮੈਂਟ ਹੋਈ ਹੈ। ਹਾਂਜੀ, ਮੈਂ ਸ਼ੁਰੂ 'ਚ ਕਿਹਾ ਸੀਗਾ, ਕਿ ਪੁਲਿਸ ਦਾ ਇੱਕ ਜਾਲਮਾਨਾ ਚਿਹਰਾ ਨੰਗਾ ਹੋਇਆ ਇਸ ਕਾਰਵਾਈ ਨਾਲ। ਇੱਕ ਤਾਂ ਘਰ ਢਾਉਂਦੇ ਸੀ, ਇੱਕ ਉਹਨਾਂ ਨੂੰ ਗਾਲਾਂ ਕੱਢਦੇ ਸੀਗੇ। ਇਟਸ ਲਾਈਕ ਰਬਿੰਗ ਸੋਲਟ ਔਨ ਦੇ ਵੂਨਸ, ਕਿਸੇ ਦੇ ਜ਼ਖਮ ਇੱਦਾਂ ਚੀਰਾ ਮਾਰ ਕੇ ਨਾ ਉਹਦੇ ਉੱਤੇ ਲੂਣ ਪਾਉਣਾ ਹੋਵੇ, ਉਹ ਕਰਤੂਤ ਪੁਲਿਸ ਵਾਲਿਆਂ ਦੀ। ਉਹਨਾਂ ਦੇ ਖਿਲਾਫ਼ ਕੋਈ ਕਾਰਵਾਈ ਨਹੀਂ ਹੋਈ। ਇਸ ਕਰਕੇ ਇਹ ਬੜਾ ਵੱਡਾ ਇਸ਼ੂ ਆ ਪੰਜਾਬ ਦਾ, ਇਹ ਇੱਕ ਸਮਾਜ ਨਾਲ ਜੁੜਿਆ ਹੋਇਆ ਇਸ਼ੂ ਆ, ਔਰ ਇਹਦੀ ਲੜਾਈ ਪੂਰੀ ਜਾਰੀ ਰਹੇਗੀ, ਔਰ ਬਿਲਕੁਲ ਨਹੀਂ ਉੱਠਣ ਦੇਵਾਂਗੇ। ਇਹ ਉੱਠਣਗੇ, ਮੈਂ ਬੈਠੂੰਗਾ ਆਣ ਕੇ, ਅਗਰ ਇਹਨਾਂ ਨੂੰ ਉਠਾਉਣਗੇ ਮੈਂ ਬੈਠੂੰਗਾ ਇੱਥੇ ਇਹਨਾਂ ਦੀ ਜਗ੍ਹਾ ਦੇ ਉੱਤੇ। ਧੰਨਵਾਦ। ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਧਰਮਿੰਦਰ ਸੰਧੂ, ਖਬਰਾਂ ਦਾ ਸਿਰਾ ਪ੍ਰੋਗਰਾਮ। ਜੋ ਤੁਹਾਡਾ ਆਪਣਾ ਪ੍ਰੋਗਰਾਮ ਹੈ ਉਸਨੂੰ ਤੁਸੀਂ ਰੋਜ਼ਾਨਾ ਸਵੇਰੇ ਦੇਖਦੇ ਹੋ, ਪਰ ਇਸ ਪ੍ਰੋਗਰਾਮ ਦੇ ਵਿੱਚ ਹੁਣ ਥੋੜ੍ਹੀ ਜਿਹੀ ਤਬਦੀਲੀ ਆਈ ਹੈ, ਤਬਦੀਲੀ ਸਮੇਂ 'ਚ ਆਈ ਹੈ। ਭਾਰਤੀ ਸਮੇਂ ਦੇ ਮੁਤਾਬਕ ਇਹ ਪ੍ਰੋਗਰਾਮ ਹੁਣ ਤੁਸੀਂ ਸਵੇਰੇ 7 ਵਜੇ ਲਾਈਵ ਦੇਖ ਸਕੋਗੇ, ਯਾਨੀ ਕਿ ਭਾਰਤੀ ਸਮਾਂ ਜਦੋਂ ਭਾਰਤ ਵਿੱਚ 7 ਵਜਦੇ ਨੇ ਤਾਂ ਉਦੋਂ ਤੁਸੀਂ ਇਹ ਪ੍ਰੋਗਰਾਮ ਦੇਖ ਸਕੋਗੇ। 7 ਤੋਂ ਲੈ ਕੇ 8 ਵਜੇ ਤੱਕ ਲਾਈਵ ਪ੍ਰੋਗਰਾਮ ਹੋਵੇਗਾ, ਜਿਸ ਤਰ੍ਹਾਂ ਰੋਜ਼ਾਨਾ ਤੁਸੀਂ ਆਪਣੇ ਹਰਮਨ ਪਿਆਰੇ ਪ੍ਰੋਗਰਾਮ ਦੇ ਨਾਲ ਜੁੜਦੇ ਹੋ, ਖਬਰਾਂ ਦਾ ਸਿਰਾ ਪ੍ਰੋਗਰਾਮ ਦਾ ਹਿੱਸਾ ਬਣਦੇ ਹੋ, ਉਸੇ ਤਰ੍ਹਾਂ ਹੀ 7 ਵਜੇ ਤੋਂ ਲੈ ਕੇ 8 ਵਜੇ ਤੱਕ ਵੀ ਤੁਸੀਂ ਰੋਜ਼ਾਨਾ ਜੁੜਨਾ ਹੈ। ਪਹਿਲਾਂ ਇਹ ਪ੍ਰੋਗਰਾਮ 8:30 ਤੋਂ ਲੈ ਕੇ 9:30 ਵਜੇ ਤੱਕ ਭਾਰਤੀ ਸਮੇਂ ਦੇ ਮੁਤਾਬਕ ਪ੍ਰਸਾਰਿਤ ਕੀਤਾ ਜਾਂਦਾ ਸੀ, ਲਾਈਵ ਕੀਤਾ ਜਾਂਦਾ ਸੀ, ਅਤੇ ਹੁਣ ਜਿਸ ਤਰ੍ਹਾਂ ਦੇ ਨਾਲ ਬਦਲਾਅ ਆਉਂਦੇ ਨੇ, ਮੌਸਮ ਦੇ ਵਿੱਚ ਵੀ ਬਦਲਾਅ ਆਉਂਦੇ ਨੇ, ਉਸੇ ਤਰ੍ਹਾਂ ਅਮੈਰੀਕਾ ਕੈਨੇਡਾ ਦਾ ਟਾਈਮ ਵੀ ਬਦਲ ਜਾਂਦਾ, ਤਾਂ ਉਹਦੇ ਮੁਤਾਬਕ ਅਸੀਂ ਵੀ ਥੋੜ੍ਹਾ ਜਿਹਾ ਬਦਲਾਅ ਕੀਤਾ, ਭਾਰਤੀ ਸਮਾਂ ਬਦਲ ਦਿੱਤਾ ਗਿਆ। ਭਾਰਤੀ ਸਮੇਂ ਦੇ ਮੁਤਾਬਕ ਇਹ ਪ੍ਰੋਗਰਾਮ ਹੁਣ ਜੋ ਤੁਹਾਡਾ ਆਪਣਾ ਪ੍ਰੋਗਰਾਮ ਹੈ ਖਬਰਾਂ ਦਾ ਸਿਰਾ, ਜਿਹਦਾ ਤੁਸੀਂ ਹਿੱਸਾ ਹੋ, ਪਰਿਵਾਰ ਦਾ ਹਿੱਸਾ ਹੋ D5 ਚੈਨਲ ਪੰਜਾਬੀ ਦੇ, ਉਹ ਪ੍ਰੋਗਰਾਮ ਹੁਣ ਤੁਸੀਂ ਸਵੇਰੇ 7 ਵਜੇ ਤੋਂ ਲੈ ਕੇ 8 ਵਜੇ ਤੱਕ ਲਾਈਵ ਦੇਖੋਗੇ। ਇਹਦੇ ਵਿੱਚ ਤੁਸੀਂ ਕਾਲ ਵੀ ਕਰ ਸਕਦੇ ਹੋ, ਸੁਝਾਅ ਦੇ ਸਕਦੇ ਹੋ, ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ, ਅਤੇ ਆਪਣੇ ਗਲੀ ਮੁਹੱਲੇ ਹਲਕੇ ਇਲਾਕੇ ਦਾ ਕੋਈ ਵੀ ਮੁੱਦਾ ਸਾਡੇ ਨਾਲ ਸਿੱਧੇ ਤੌਰ ਦੇ ਉੱਤੇ ਸਾਂਝਾ ਕਰ ਸਕਦੇ ਹੋ। ਅਤੇ ਇਸ ਪ੍ਰੋਗਰਾਮ ਦੇ ਵਿੱਚ ਉਸੇ ਤਰ੍ਹਾਂ ਹੀ ਗੁਰਨਾਮ ਸਿੰਘ ਕੀਦਾ, ਸੀਨੀਅਰ ਪੱਤਰਕਾਰ ਅਤੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਵੀ
शिरकत करया करनगे टाइम टू टाइम, ते नाल ही मैं भी तुहाडे नाल हाजिर होया करांगा। ते रोज़ाना तुसीं हुण प्रोग्राम देखना है भारतीय समय के मुताबिक सवेरे 7 तो लैके 8 बजे तक भारतीय समय मुताबक असीं तुहाडे नाल रोज़ाना रूबरू होया करांगे तुहाडे अपने हरमन प्यारे प्रोग्राम खबरां दे सिरे दे विच। होएगी किसानों की गल, नवी खेती मशीन बीजा ते बागा की गल, लेके चलांगे तुहानू रंगले पंजाब दे खेतां वल। देखना ना भुलना साडा खास प्रोग्राम फार्मिंग विद अमरजीत वड़ैच, सोमवार तो शुक्रवार सवेरे 7:30 बजे D5 चैनल पंजाबी ते। की हुंदी है जमाबंदी, किवें बनदी है वसीयत, जमीन जायदाद के हर मसले ते करांगे चर्चा। देखना ना भुलना साडा खास प्रोग्राम नायब तहसीलदार .com D5 चैनल पंजाबी। पूरे सब्सक्राइब करो, बेल आइकन पे क्लिक करो।